जिस मकान के अंदर असी मौजूद हाँ वो बिल्कुल सामने गुरुद्वारा है। शमशेर सिंह बबरा उन्होंने लिखी किताब है विछोड़े दे दाग। अरजीत सिंह साहब दस रहे हो वो आए सन मिल के गए ने पोतरे सन बच्चे सन बच्चे आप जिहड़े ने ना वो हां हां अच्छा उन्होंने पोतरे बच्चे जिहड़े वो भी आए सन अगो नवी जिहड़ी अच्छा वो दस के गए ने कि साढ़े वड्डे इत्थे रहिंदे सन वड्डे रहिंदे अस्सलाम वालेकुम नाज़रीन, मैं हूँ कारी यूनुस डब्ल्यू आई पाकिस्तान के साथ आपकी खिदमत में हाज़िर हूँ। आज मैं इस वक्त एक गांव में मौजूद हूँ जिसका नाम है गलोटियाँ खुर्द, और वहाँ पे एक पुरानी इमारत है जहाँ पे पार्टीशन से पहले हिंदू और सिख रहा करते थे, और इस गांव में चार से पांच घर हैं या तीन से चार घर हैं। अभी विज़िट करते हैं हमें पता चलेगा, और एक गुरुद्वारा भी हमने देखा है वो भी एक्सप्लोर करते हैं। और जिस गली में हम खड़े हैं ये आगे एक घर है, और वो घर आपको दिखाते हैं। चूँकि ये पार्टीशन से पहले की बात मैं कह रहा हूँ जहाँ पर मैं मौजूद हूँ, तो पंजाबी दे विच तुहानू दसांगे क्योंकि सिखां दे वेले दी वीडियो, और सिख साडे कोलो रिक्वेस्ट करते हैं कि साडी जिहड़ी वीडियो होवे उह पंजाबी दे विच बनाया करो, क्योंकि जिहड़ी हिंदुआं दी असीं वीडियो बनाने आ उसी हिंदी दे विच उर्दू दे विच बनाने आ, और सिखां दी जिहड़ी वीडियो होवे सिखां दे लई सिखां दे मकानात या उहनां दीआं इमारतां असीं पंजाबी दे विच करने आ। ते असीं अंदर चलने आ और अंदर जा के तुहानू विजिट करवाने आ। अच्छा नाज़रीन, सब तो पहले अगर देखिए तो यह दरवाज़ा पुराने वक्तों का लग्या, उस वक्त की कुंडी भी लगी है जो पुराने दरवाजे तो असं देखने होंगे स ठीक है, और दरवाज़ा भी काफ़ी मजबूत है, काफ़ी भारा दरवाज़ा है। एक कमरा बनया उस वक्त का, और पर्दा वगैरह लग्या तो पिछे मेरे ख्याल खिड़कियाँ वगैरह जड़िया ने उस वक्त दियाँ। अगर कैमरामैन दिखा सके छत वेखो, उस वक्त के जोड़े छत सन वो काफ़ी ऊंचाई तो होंगे सन। और तुसी ऊपर देखो ए दरवाज़ा है, वेखो ना खाक तेने दरवाजे, खस्ता हालत इन्हों की हो गई है, लेकिन है उस पुराने वक्त के दरवाजे लगे ने उही चगाठा सारिया। सानू पिंड गलोटियाँ खुर्द के अंदर बजुर्ग मिले ने जिन्हों का नाम अमन लेख साहब है, इन्हों के तावन के नाल साडी वीडियो बन रही है, इन्हें इस कार तक सानू लिया। अस्सलाम वालेकुम। वालेकुम सलाम जी, तुहाडा की नाम है जी? मोहम्मद नवाज उर्फ नाजी। मोहम्मद नवाज उर्फ नाजी, इत्थे तुसी रह रहे हो? जी इत्थे मैं रह रहा। किन्नी देर तो रह रहे हो? मैं तकरीबन साल हो गया मैनू। साल, उस तो पहले इत्थे होर कोई रहिंदे सन? इत्थे वो मालक रहिंदे हन राणा साहब शौकत, ठीक है। आ मकान फिर टुट भज गया ते मेरे कमाण वाला कोई नहीं सी, फिर मैनू उन्होंने इत्थे वाड़ दित्ता। फीस भी ले लई? फीस भी ले लई, कोई किराया नहीं? कोई नहीं किराया। अच्छा ए की चीज ਤੁਸੀਂ ਦਿਖਾ ਰਹੇ ਹੋ? ਇਹ ਮੇਰੇ ਕੋਲ ਕਿਤਾਬ ਹੈ ਉਹਨਾਂ ਦੀ ਲਿਖੀ। ਅੱਛਾ, ਇਹ ਸਿੱਖਾਂ ਦੀ ਲਿਖੀ? ਸਿੱਖਾਂ ਦੀ ਲਿਖੀ ਜੀ ਕਿਤਾਬ ਹੈ ਮੇਰੇ ਕੋਲ। ਇਹ ਸ਼ਮਸ਼ੇਰ ਸਿੰਘ ਬਬਰਾ ਇਹ ਉਹਨਾਂ ਦੀ ਲਿਖੀ ਕਿਤਾਬ ਹੈ ਵਿਛੋੜੇ ਦੇ ਦਾਗ, ਔਰ ਇਹ ਭਾਈ ਸਾਹਿਬ ਕੋਲ ਮੌਜੂਦ ਹੈ, ਦੇਖਨੇ ਇਸ ਕਿਤਾਬ ਦੇ ਅੰਦਰ ਕੀ ਲਿਖਿਆ ਹੈ ਭਲਾ। ਹਾਂ, ਪਹਿਲੇ ਤੇ ਇੱਕ ਮੈਪ ਬਣੇ ਆ ਵਿਛੋੜੇ ਦੇ ਦਾਗ, ਉਹਦੇ ਅੰਦਰ ਵਾਰਿਸ ਸ਼ਾਹ ਸਾਹਿਬ ਦਾ ਵੀ ਜ਼ਿਕਰ ਕੀਤਾ ਗਿਆ, ਔਰ ਉਸ ਤੋਂ ਬਾਅਦ ਉਸ ਤੋਂ ਇਲਾਵਾ ਜਿਹੜਾ ਇਹਦੇ ਅੰਦਰ ਕਾਫੀ ਜਿਹੜੇ ਨੇ ਉਹ ਟੌਪਿਕਸ ਦੇ ਉੱਤੇ ਗੱਲ ਕੀਤੀ ਗਈ ਹੈ, ਮੌਜੂਆਤ ਕਾਫੀ ਨੇ। ਔਰ ਇਹ ਅੰਦਰ ਕੁਝ ਤਸਵੀਰਾਂ ਵੀ ਹੈ, ਇਹ ਸਰਦਾਰਾਂ ਦੀਆਂ ਨੇ, ਜੋਗਿੰਦੜ ਇਹ ਅਗਰ ਕੈਮਰਾਮੈਨ ਦਿਖਾ ਸਕੇ, 1946 ਦੀ ਹੈ ਤਸਵੀਰ ਹੈ ਜੀ, ਤੇ 1942 ਦੀ ਹੈ ਵਾਲੀ ਹੈ। ਇਹ ਤੁਸੀਂ ਕਿੱਥੋਂ ਲਈ ਜੀ ਕਿਤਾਬ? ਮੈਂ ਸਿੱਖਾ ਹੈ ਹਾਂ ਜੀ, ਕਾਫੀ ਚੇਰ ਹੋ ਗਈ ਉਦੋਂ ਮੈਂ ਉਹਨਾਂ ਕੋਲੋਂ ਲਈ ਸੀ। ਅੱਛਾ, ਪੜ੍ਹਦੇ ਹੋ? ਆਉਂਦੇ ਹੀ ਨਹੀਂ, ਕੋਈ ਥੋੜ੍ਹਾ ਬਹੁਤ ਆਉਂਦਾ ਤਾਂ ਪੜ੍ਹ ਲਈਦੀ ਹੈ। ਠੀਕ ਹੈ। ਅੱਛਾ, 1935 ਫੋਟੋਗ੍ਰਾਫਿਡ ਐਟ ਪਿੰਡ ਦਾ ਮੇਲਾ, ਇਹ ਤੁਸੀਂ ਉੱਪਰ ਤਸਵੀਰਾਂ ਵੀ ਦੇਖ ਸਕਦੇ ਹੋ ਬਣੀਆਂ। ਅੱਛਾ ਜੀ, ਸਿੱਖ ਤੁਹਾਡੇ ਕੋਲ ਕਦੋਂ ਆਏ ਸਨ ਇੱਥੇ? ਥੋੜ੍ਹੇ ਉਦੋਂ ਤਾਂ ਵਾਹਵਾ ਚਿਰ ਹੋ ਗਿਆ ਜਦੋਂ ਆਏ ਹਨ, ਅਤੇ ਹੁਣ ਵੀ ਹੋ ਕੇ ਗਏ ਨੇ, ਥੋੜ੍ਹੇ ਦਿਨ ਹੋਏ ਨੇ। ਵਿਚਾਰ ਪਬਲਿਸ਼ਰਸ ਇੰਡੀਆ ਤੋਂ ਹੀ ਕਿਤਾਬ ਛਪੀ ਹੈ, ਗਿਫਟ ਦੇ ਗਏ ਨੇ ਜੀ, ਔਰ ਉਹ ਆਪਣਾ ਜਿਹੜਾ ਪੁਰਾਣਾ ਮਕਾਨ ਹੈ ਉਹ ਵੀ ਦੇਖ ਕੇ ਗਏ ਨੇ। ਅੱਛਾ, ਉਹ ਸਿੱਖਾਂ ਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ ਜੀ? ਨਹੀਂ ਜੀ, ਮੈਂ ਨਹੀਂ ਸਾਂ ਇੱਥੇ।
ਬੜੇ ਖੁਸ਼ੀ ਦਾ ਇਜ਼ਹਾਰ ਹੁੰਦਾ ਤੁਹਾਨੂੰ ਮਿਲ ਕੇ ਕੈਸਾ ਉਹਨਾਂ ਦਾ ਮਹਿਸੂਸ ਹੁੰਦਾ ਬਹੁਤ ਅੱਛੇ ਆਦਮੀ ਨੇ ਅੱਛੇ ਮਿਲ ਕੇ ਜਾਂਦੇ ਨੇ ਤਲਕ ਆਪਣਾ ਹੀ ਹੈ ਤਲਕ ਚੰਗੇ ਨੇ ਉਹਨਾਂ ਦੇ ਅੱਛੇ ਬੰਦੇ ਵੀ ਅੱਛੇ ਨੇ ਹਿਲਾ ਕੇ ਉਹਨਾਂ ਦਾ ਪਿਆਰ ਮੁਹੱਬਤ ਅੱਜ ਵੀ ਇਹ ਬਜ਼ੁਰਗ ਯਾਦ ਕਰ ਰਹੇ ਨੇ ਕਿ ਅੱਛੇ ਤਰੀਕੇ ਨਾਲ ਸਾਨੂੰ ਮਿਲੇ ਨੇ ਔਰ ਵਿਜ਼ਿਟ ਕਰਕੇ ਗਏ ਨੇ ਪੂਰੇ ਘਰ ਦਾ ਨਾਜ਼ਰੀਨ ਅੱਗੇ ਤੁਹਾਨੂੰ ਵਿਜ਼ਿਟ ਕਰਵਾਉਂਦੇ ਹਾਂ ਅੱਛਾ ਨਾਜ਼ਰੀਨ ਇੱਕ ਇਹ ਕਮਰਾ ਇਹਦਾ ਤੁਹਾਨੂੰ ਵਿਜ਼ਿਟ ਕਰਵਾਉਂਦੇ ਹਾਂ ਅਸਮਾਨ ਤਾਂ ਤੁਹਾਡਾ ਆਪਣਾ ਹੀ ਹੈ ਨਾ ਉਹਨਾਂ ਦਾ ਜਿਹਨਾਂ ਦੇ ਰਹਿੰਦੇ ਹਨ ਜਿਹਨਾਂ ਦੇ ਰਿਹਾਸ਼ ਰਾਣੇ ਜਿਹੜੇ ਰਹਿੰਦੇ ਸਨ ਅੱਛਾ ਅੱਛਾ ਰਾਣਾ ਮੁਹੰਮਦ ਸ਼ੌਕਤ ਸਾਹਿਬ ਪਹਿਲੇ ਜਿਹੜੇ ਇੱਥੇ ਰਹਿੰਦੇ ਸਨ ਉਹਨਾਂ ਦਾ ਹੀ ਸਮਾਨ ਪਏ ਹੈ ਅਤੇ ਇਹ ਦੇਖੋ ਤੁਸੀਂ ਅੱਜ ਵੀ ਅਗਰ ਕੋਈ ਇਸ ਮਕਾਨ ਨੂੰ ਪਹਿਚਾਣੇ ਇੰਡੀਆ ਦੇ ਵਿੱਚ ਬਹਿ ਕੇ ਤਾਂ ਉਹਦੀਆਂ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਹੋ ਜਾਣਗੀਆਂ ਬਿਲਕੁਲ ਤੁਹਾਨੂੰ ਉਹ ਪੁਰਾਣਾ ਮੰਜ਼ਰ ਦਿਖਾ ਰਹੇ ਹਾਂ ਔਰ ਇਹ ਗੁਰਦੁਆਰੇ ਦਾ ਨਾਂ ਕੀ ਹੈ ਭਲਾ ਪਤਾ ਹੈ ਕੋਈ ਆ ਜਾਓ ਇੱਧਰ ਅੱਗੇ ਆ ਜਾਓ ਅੱਛਾ ਪਹਿਲੇ ਉਹ ਜਿਹੜੇ ਪਿੱਲਰ ਵੱਡੇ ਵੱਡੇ ਲੱਕੜ ਦੇ ਲੱਗੇ ਹੁੰਦੇ ਲੱਕੜ ਦੇ ਵਿਚਕਾਰ ਛਤੀਰ ਛਤੀਰ ਕਹਿੰਦੇ ਸਨ ਨਾਲ ਬਾਲੇ ਸਨ ਬੜੇ ਪੁਰਾਣੇ ਅੱਛਾ ਅੱਛਾ ਆਹ ਕੋਤੇ ਪਾਣੀ ਨੇ ਖਾੜਿਆ ਬੰਦੇ ਖਾੜਦੀ ਤੇ ਫਿਰ ਮਿੱਟੀ ਹਾਂ ਉਹ ਜਿਹੜਾ ਨਾ ਲੱਕੜੀ ਨੂੰ ਕੋਨ ਛੋਨ ਲੱਗ ਗਿਆ ਹੋਣਾ ਹੈ ਨਾ ਕੋਨ ਲੱਗ ਗਿਆ ਉਸ ਤੋਂ ਬਾਅਦ ਬੜੇ ਡਿੱਗੇ ਫਿਰ ਉਸ ਤੋਂ ਬਾਅਦ ਉਹਨਾਂ ਲੈਂਟਰ ਲੈਂਟਰ ਪੋਏ ਇਹ ਦੇਖੋ ਜੀ ਛੱਤਾਂ ਕਿੱਡੀਆਂ ਉਸ ਵਕਤ ਉੱਚੀਆਂ ਹੁੰਦੀਆਂ ਸਨ ਔਰ ਇਹ ਕਮਰਾ ਇੱਕ ਹੈ ਜਿਹੜਾ ਤੁਹਾਨੂੰ ਵਿਖਾਇਆ ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਔਰ ਕਿਹੜਾ ਕਮਰਾ ਪੁਰਾਣੀਆਂ ਖਿੜਕੀਆਂ ਉਹ ਖਿੜਕੀਆਂ ਨੇ ਜਿਹੜੀਆਂ ਕਦੀ ਲੱਗੀਆਂ ਹੈ ਨਾਜ਼ਰੀਨ ਤੁਹਾਨੂੰ ਬਾਹਰੋਂ ਹੀ ਵਿਜ਼ਿਟ ਕਰਵਾਉਂਦੇ ਆ ਜਿਹੜੀ ਖਿੜਕੀਆਂ ਹੈ ਨੇ ਕੋਠੇ ਦੇ ਵੀ ਛੱਤ ਹੈ ਛੱਤ ਤੇ ਵੀ ਅਸੀਂ ਜਾ ਕੇ ਦੇਖਨੇ ਆ ਅੱਛਾ ਨਾਜ਼ਰੀਨ ਇਹ ਦੇਖੋ ਕਿੱਡਾ ਖੂਬਸੂਰਤ ਮਕਾਨ ਬਣਿਆ ਉਸ ਵਕਤ ਦਾ ਲੇਕਿਨ ਅੱਜ ਵੀ ਇਹਨੂੰ ਦੇਖਿਆ ਜੇ ਬੜੀ ਖੂਬਸੂਰਤੀ ਹੈ ਇਹ ਸੀੜੀਆਂ ਜਾ ਰਹੀਆਂ ਉੱਪਰ ਔਰ ਉੱਪਰ ਜਾ ਕੇ ਵਿਜ਼ਿਟ ਕਰਨੇ ਇੱਕ ਕਮਰਾ ਸੀ ਠੀਕ ਹੈ ਨਾ ਉਹਦੇ ਅੰਦਰ ਹੀ ਸੀੜੀਆਂ ਦਿੱਤੀਆਂ ਗਈਆਂ ਔਰ ਜਾ ਕੇ ਛੱਤ ਵੇਚਦੇ ਨਾਲ ਮੇਰਾ ਵਾਸ਼ਰੂਮ ਵਗੈਰਾ ਕੋਈ ਅੱਛਾ ਨਵੇਂ ਬਣੇ ਨੇ ਠੀਕ ਚਲੋ ਆਓ ਹਾਂ ਉੱਪਰ ਤੁਸੀਂ ਅਸਲ ਚੀਜ਼ਾਂ ਜਿਹੜੀਆਂ ਉਹ ਜਿਸ ਤਰ੍ਹਾਂ ਬਜ਼ੁਰਗ ਸਾਹਿਬ ਵੀ ਸਾਡੇ ਕਹਿ ਰਹੇ ਨੇ ਔਰ ਇਸ ਘਰ ਦੇ ਵਿੱਚ ਜਿਹੜੇ ਨਵਾਜ਼ ਸਾਹਿਬ ਰਹਿੰਦੇ ਨੇ ਉਹ ਵੀ ਦੱਸ ਰਹੇ ਨੇ ਕਿ ਇਹ ਜੇ ਉਹ ਪੁਰਾਣਾ ਵਕਤ ਉੱਪਰ ਕਰੋ ਜੀ ਕੈਮਰਾ ਜ਼ਰਾ ਦਿਖਾਓ ਛਤੀਰ ਵੇਖੋ ਕਿੱਡੇ ਮਜ਼ਬੂਤ ਉਸ ਵਕਤ ਜਿਹੜੇ ਆ ਬਾਲੇ ਛਾਲੇ ਪਏ ਨੇ ਔਰ ਛੱਤਾਂ ਜਿਹੜੀਆਂ ਇਹ ਉਸ ਵਕਤ ਦੀਆਂ ਲੱਗੀਆਂ ਹਾਂ ਅੱਛਾ ਜੀ ਇੱਕ ਹੋਰ ਚੀਜ਼ ਤੁਹਾਨੂੰ ਦਿਖਾਈਏ ਇਹ ਦੇਖੋ ਇਹ ਆਲਾ ਇਹਨੂੰ ਕਹਿੰਦੇ ਸਨ ਜੀ ਕੀ ਆਲਾ ਕਹਿੰਦੇ ਸਨ ਦੀਵੇ ਸ਼ੀਵੇ ਜਾਂ ਕੋਈ ਚੀਜ਼ ਜਿਹੜੀ ਹੈ ਨਾ ਉਹ ਇੱਥੇ ਰੱਖ ਲਈ ਜਾਂ ਦੀਵੇ ਬਾਲ ਲਏ ਕੋਈ ਇਸ ਤਰ੍ਹਾਂ ਦਾ ਨਿਜ਼ਾਮ ਸੀ ਅੱਛਾ ਇੱਧਰ ਕਰੋ ਜੀ ਇਹ ਖਿੜਕੀਆਂ ਦਿਖਾਈਏ ਨਾਜ਼ਰੀਨ ਇਹ ਪੁਰਾਣੀਆਂ ਖਿੜਕੀਆਂ ਔਰ ਇੱਥੋਂ ਤੁਹਾਨੂੰ ਮੰਜ਼ਰ ਨਜ਼ਰ ਆ ਰਿਹਾ ਸਾਹਮਣੇ ਗੁਰਦੁਆਰੇ ਦਾ ਜਿਸ ਮਕਾਨ ਦੇ ਅੰਦਰ ਅਸੀਂ ਮੌਜੂਦ ਹਾਂ ਉਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਠੀਕ ਹੈ ਔਰ ਜਿਸ ਤਰ੍ਹਾਂ ਸਾਨੂੰ ਦੱਸ ਰਹੇ ਸਨ ਨਵਾਜ਼ ਸਾਹਿਬ ਲਾਇਕ ਸਾਹਿਬ ਕਿ ਇੱਥੇ ਸਿੱਖ ਜਿਹੜੇ ਆਏ ਸਨ ਰਣਜੀਤ ਸਿੰਘ ਸਾਹਿਬ ਜਾਂ ਉਹਨਾਂ ਦੇ ਪੋਤਰੇ ਦੋਤਰੇ ਜਿੰਨੇ ਵੀ ਅੱਗੇ ਅਗਲੀ ਨਸਲ ਹੈ ਉਹਨਾਂ ਆ ਕੇ ਇਸ ਗੁਰਦੁਆਰੇ ਦਾ ਹੀ ਵਿਜ਼ਿਟ ਕੀਤਾ ਇਸ ਮਕਾਨ ਦਾ ਹੀ ਵਿਜ਼ਿਟ ਕੀਤਾ ਔਰ ਆਪਣੇ ਦਿਲ ਨੂੰ ਉਹਨਾਂ ਦੇ ਨੂੰ ਸਕੂਨ ਮਿਲਿਆ ਇੱਕ ਹੋਰ ਤੁਹਾਨੂੰ ਆਲਾ ਦਿਖਾਉਂਦੇ ਹਾਂ ਜੀ ਇਹ ਦੇਖੋ ਇਹ ਤੁਸੀਂ ਦੇਖ ਸਕਦੇ ਹੋ ਇਹ ਵੀ ਬਣੇ ਆ ਔਰ ਇੱਥੇ ਵੀ ਆਈ ਥਿੰਕ ਉਦੋਂ ਦੀਏ ਵਗੈਰਾ ਕੋਈ ਇਸ ਤਰ੍ਹਾਂ ਦੀ ਚੀਜ਼ ਕਿਉਂਕਿ ਲਾਈਟ ਤਾਂ ਉਦੋਂ ਹੁੰਦੋ ਬਿਜਲੀ ਹੁੰਦੀ ਨਹੀਂ ਸੀ ਠੀਕ ਹੈ ਔਰ ਲਾਲਟੈਨਾਂ ਅਤੇ ਦੀਵੇ ਸ਼ੀਵੇ ਇਸ ਤਰ੍ਹਾਂ ਦਾ ਹੀ ਨਿਜ਼ਾਮ ਸੀ ਅੱਛਾ ਇਸ ਕਮਰੇ ਵੱਲ ਚੱਲਦੇ ਹਾਂ ਜੀ ਨਾਜ਼ਰੀਨ ਇਹ ਦੇਖੋ ਹਾਲਤ ਜਿਹੜੀ ਹੈ ਉਹ ਬੜੀ ਹਸਤਾ ਹੋ ਗਈ ਹੈ ਛੱਤਾਂ ਜਿਹੜੀਆਂ ਲੇਕਿਨ ਮਜ਼ਬੂਤੀ ਇਹਦੀ ਜਿਹੜੀ ਹੈ ਨਾ ਦੇਖ ਕੇ ਉਸ ਤਰ੍ਹਾਂ ਹੀ ਲੱਗ ਰਹੀ ਹੈ ਲੇਕਿਨ ਇਹ ਛੱਤਾਂ ਜਿਹੜੀਆਂ ਨੇ ਉਹ ਨਾਖਸ ਹੋ ਗਈਆਂ ਇਹ ਖਿੜਕੀਆਂ ਲੱਗੀਆਂ ਜੀ ਇਹਨੂੰ ਤਾਲਾ ਲੱਗਿਆ ਇਹਦੇ ਅੰਦਰ ਕੋਈ ਸਮਾਨ ਹੋਣਾ ਠੀਕ ਹੈ ਔਰ ਉਸ ਤੋਂ ਬਾਅਦ ਅਗਰ ਇੱਧਰ ਆਈਏ ਇੱਥੋਂ ਵੀ ਤੁਹਾਨੂੰ ਮੰਜ਼ਰ ਜਿਹੜਾ ਗੁਰਦੁਆਰੇ ਦਾ ਨਜ਼ਰ ਆਏਗਾ ਔਰ ਇਹ ਪੁਰਾਣੀਆਂ ਖਿੜਕੀਆਂ
ਅਸੀਂ ਪੁਰਾਣੇ ਮਕਾਨਾਂ ਦੇ ਵਿੱਚ ਜਾਈਏ। ਪਹਿਲੇ ਵੀ ਤੁਸੀਂ ਵਿਜ਼ਿਟ ਸਾਡੇ ਚੈਨਲ ਤੋਂ ਕੀਤਾ ਹੈ ਔਰ ਤੁਸੀਂ ਦੇਖਿਆ ਹੋਣਾ ਕਿ ਬੜੇ ਬੜੇ ਖੂਬਸੂਰਤ ਮਨਾਜ਼ਰ ਨਜ਼ਰ ਆਏ, ਲੇਕਿਨ ਅੱਜ ਜਿਹੜਾ ਮੈਨੂੰ ਮੰਜ਼ਰ ਨਜ਼ਰ ਆ ਰਿਹਾ ਉਹ ਬੜਾ ਖੂਬਸੂਰਤ ਹੈ ਔਰ ਇੱਕ ਖਿੜਕੀ ਬਣੀ ਹੈ, ਠੀਕ ਹੈ। ਔਰ ਇਸ ਖਿੜਕੀ ਤੋਂ ਬਾਅਦ ਅਗਰ ਇਸ ਸਾਈਡ 'ਤੇ ਆਈਏ, ਇਹ ਪੁਰਾਣਾ ਦਰਵਾਜ਼ਾ ਜੀ, ਇਹ ਦੇਖੋ ਜੀ, ਇਹ ਉਹ ਵਕਤ ਦੀਆਂ ਜਿਹੜੀਆਂ ਕੁੰਡੀਆਂ ਲੱਗੀਆਂ, ਜਿਹੜੇ ਤੁਹਾਨੂੰ ਐਂਟਰੈਂਸ ਮੇਨ ਐਂਟਰੈਂਸ ਜਿਹੜਾ ਦਰਵਾਜ਼ਾ ਬਾਹਰ ਦਾ ਉੱਥੋਂ ਤੁਹਾਨੂੰ ਦਿਖਾਈ, ਇਹ ਕੁੰਡੀ ਲੱਗੀ ਜੇ। ਦਰਵਾਜ਼ਾ ਐਡਾ ਕੁ ਮਜ਼ਬੂਤ ਹੈ ਕਿ ਅੱਜ ਦੇ ਜਿਹੜੇ ਦਰਵਾਜ਼ੇ ਨੇ ਉਹਨਾਂ ਨੂੰ ਜੁੱਤੀਆਂ ਮਾਰਦੇ ਨੇ ਦਰਵਾਜ਼ੇ, ਯਾਨੀ ਐਡੇ ਮਜ਼ਬੂਤ ਦਰਵਾਜ਼ੇ ਨੇ। ਉਸ ਤੋਂ ਬਾਅਦ ਇਹ ਇੱਕ ਕਮਰਾ ਜਿਹਾ ਬਣਿਆ, ਇਹ ਸਟੋਰ ਰੂਮ ਬਣਿਆ ਜੀ, ਪਿੱਛੋਂ ਕਿਚਨ ਜਿਹਾ ਟੱਟ ਗਿਆ। ਅੱਛਾ, ਪਿੱਛੇ ਇਹਦੇ ਕਿਚਨ ਸੀ ਔਰ ਇਹ ਸਟੋਰ ਰੂਮ ਹੈ, ਕਿਉਂਕਿ ਅੰਦਰ ਬੜਾ ਹਨੇਰਾ ਔਰ ਸਮਾਨ ਅੰਦਰ ਪਿਆ, ਜਿਹਦੀ ਵਜ੍ਹਾ ਤੁਹਾਨੂੰ ਉਸ ਸਾਈਡ ਤੋਂ ਵਿਜ਼ਿਟ ਕਰਵਾਉਂਦੇ ਹਾਂ। ਨਾਜ਼ਰੀਨ, ਇਹ ਅਸੀਂ ਸੇਨ ਦੇ ਅੰਦਰ ਮੌਜੂਦ ਹਾਂ, ਛੱਤ 'ਤੇ ਆ ਕੇ ਜਦੋਂ ਬਾਹਰ ਨਿਕਲੀਏ, ਇੱਕ ਬਾਰ ਬਰਾਮਦਾ ਬਣੇ ਆ ਔਰ ਇਹਦੇ ਅੰਦਰ ਤੁਸੀਂ ਦੇਖ ਸਕਦੇ ਹੋ ਅੰਦਰ ਵੀ ਆਲੇ ਛਾਲੇ ਬਣੇ ਨੇ, ਇਹ ਬਾਲਾ ਵੀ ਪੁਰਾਣੇ ਹੀ ਪਏ ਆ ਕੋਈ ਇਹਦੇ ਹੀ ਨਹੀਂ, ਠੀਕ ਹੈ। ਅੱਛਾ, ਹੁਣ ਤੁਹਾਨੂੰ ਛੱਤ ਤੋਂ ਦਿਖਾਈਏ ਜ਼ਰਾ। ਅੱਛਾ, ਨਵਾਜ਼ ਸਾਹਿਬ, ਮੇਰੇ ਖਿਆਲ 'ਚ ਬਾਅਦ 'ਚੋਂ ਲੈਂਟਰ ਸ਼ੈਂਟਰ ਪਾਇਆ ਗਿਆ ਜੀ, ਲੈਂਟਰ ਪਾਇਆ ਉੱਤੇ ਬਾਲਿਆਂ 'ਤੇ, ਹੁਣ ਡਿੱਗ ਪਿਆ। ਔਰ ਇਹ ਬਾਲੇ ਜਿਹੜੇ ਨੇ ਨਾ, ਇਹ ਤਾਂ ਥੱਲੋਂ ਇਹ ਲੈਂਟਰ ਬਾਅਦ ਵਿੱਚ ਪਾਇਆ ਨਾ ਆਪ ਹੀ ਇਹਨਾਂ ਨੂੰ। ਹਾਂ, ਇਹ ਬਾਲੇ ਛਾਲੇ ਜਿਹੜੇ ਨੇ ਇਹਨਾਂ ਦੀ ਤਾਂ ਹਾਲਤ ਬਿਲਕੁਲ ਡਿੱਗਣ ਵਾਲੀ, ਖਸਤਾ ਹੋ ਗਈ ਹੈ, ਡਿੱਗੇ ਵੀ ਨੇ ਤਾਂ, ਲੇਕਿਨ ਉੱਤੇ ਜਿਹੜਾ ਲੈਂਟਰ ਹੈ ਉਹ ਬਾਅਦ ਵਿੱਚ ਇਸ ਲਈ ਪਾਇਆ ਗਿਆ ਸੀ ਤਾਂ ਕਿ ਛੱਤ ਨੂੰ ਖਿਲਾਰਿਆ ਜਾ ਸਕੇ। ਨਾਜ਼ਰੀਨ, ਛੱਤ 'ਤੇ ਚੱਲਦੇ ਹਾਂ ਔਰ ਗੁਰਦੁਆਰੇ ਦਾ ਤੁਹਾਨੂੰ ਮੰਜ਼ਰ ਜਿਹੜਾ ਉਹ ਦਿਖਾਉਂਦੇ ਹਾਂ। ਵਾਹ ਜੀ ਵਾਹ, ਠੀਕ ਹੈ, ਆਹੋ ਅਸੀਂ ਛੱਤ 'ਤੇ ਮੌਜੂਦ ਹਾਂ ਜੀ ਔਰ ਸੀੜੀਆਂ ਚੜ੍ਹ ਕੇ ਅਸੀਂ ਉੱਪਰ ਆਏ ਹਾਂ ਔਰ ਇਹ ਮੰਜ਼ਰ ਤੁਹਾਨੂੰ ਸਾਰਾ ਦਿਖਾਇਆ, ਲੇਕਿਨ ਹੁਣ ਜਿਹੜਾ ਤੁਹਾਨੂੰ ਮੰਜ਼ਰ ਦਿਖਾਉਣ ਲੱਗੇ ਹਾਂ ਉਹ ਜਿਹੜਾ ਮਜ਼ਹਬ ਹੈ ਸਿੱਖਾਂ ਦਾ, ਉਹਨਾਂ ਦੇ ਲਈ ਬੜਾ ਦਿਲਕਸ਼ ਮੰਜ਼ਰ ਹੋਏਗਾ। ਇਹ ਜਨਾਬ ਤੁਹਾਨੂੰ ਗੁਰਦੁਆਰਾ ਨਜ਼ਰ ਆ ਰਿਹਾ, ਇਹ ਤੁਸੀਂ ਦੇਖ ਸਕਦੇ ਹੋ ਔਰ ਇਹ ਸਾਈਡਾਂ 'ਤੇ ਇਹ ਲੋਕਾਂ ਦੇ ਘਰ ਨੇ, ਕਿਉਂਕਿ ਅਸੀਂ ਬਿਲਕੁਲ ਨਜ਼ਦੀਕ ਇਸ ਲਈ ਨਹੀਂ ਜਾ ਸਕਦੇ ਕਿਉਂਕਿ ਇਹ ਜਿਹੜਾ ਛੱਤ ਹੈ ਇਹਦੀ ਬਿਲਕੁਲ ਹਾਲਤ ਜਿਹੜੀ ਉਹ ਖਸਤਾ ਹੋਈ ਹੈ ਅਤੇ ਕੋਈ ਪਤਾ ਨਹੀਂ ਕਿੱਥੇ ਪੈਰ ਰੱਖੀ ਹੈ ਅਤੇ ਉਹ ਕਿਸ ਤਰ੍ਹਾਂ। ਇਹ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਂਦੇ ਹਾਂ। ਨਾਜ਼ਰੀਨ, ਇਹ ਦੇਖੋ, ਇਹ ਬਿਲਕੁਲ ਇੱਥੋਂ ਟੁੱਟ ਗਏ ਆ ਵੇ, ਇਹ ਉੱਤੇ ਹਾਲਾਂਕਿ ਸੀਮੈਂਟ ਲੈਂਟਰ ਪਏ ਆ ਲੇਕਿਨ ਫਿਰ ਵੀ ਟੁੱਟ ਗਿਆ। ਇਹ ਜ਼ੂਮ ਆਊਟ ਅਸੀਂ ਕੀਤਾ, ਹੁਣ ਇਹ ਪੂਰੀ ਛੱਤ ਹੈ ਇਹਦੀ। ਅਸੀਂ ਜਿਲ੍ਹੇ ਇਹਨੂੰ ਵੇਖਿਆ ਨਾ ਬਚਪਨ ਦੇ ਵਿੱਚ, ਇਹਦੀਆਂ ਗਰਿੱਲਾਂ, ਦਰਵਾਜ਼ੇ, ਖਿੜਕੀਆਂ, ਬੜਾ ਕਮਾਲ ਦਾ ਸੀਨ ਸੀ ਇਹਦਾ। ਅੱਛਾ, ਯਾਨੀ ਉਦੋਂ ਕੋਈ ਚੀਜ਼, ਹਰ ਚੀਜ਼ ਸੀ ਮੌਜੂਦ, ਕਮਰੇ ਸ਼ਮਰੇ ਹਰ ਸ਼ੈ ਸੀ ਇਹਦੇ 'ਚ। ਐੜੀ ਉੱਤੇ ਸਰੀਆ ਵੇ ਦੇ ਉੱਤੇ ਲੱਗੀਆਂ ਝੱਜਰਾਂ, ਉਹ ਵੀ ਅਜ਼ਾਇਆ ਹੋ ਗਈਆਂ, ਟੁੱਟ ਗਈਆਂ, ਲੈ ਗਏ। ਇਹ ਸਾਡੇ ਹੋਸ਼ ਤੋਂ ਬਾਅਦ ਬਾਅਦ ਜਿਹੜਾ ਨਾ ਇਹਨਾਂ ਨੇ ਪੰਤਰੋੜ ਹੋਈ, ਇਹਨੇ ਤਾਂ ਬੜਾ ਵੇਖਣ ਵਾਲਾ ਸੀਨ। ਯਾਨੀ ਜਦੋਂ ਕਿਸੇ ਚੀਜ਼ ਦੀ ਸਾਂਭ ਨਹੀਂ ਕੀਤੀ ਜਾਣੀ ਤਾਂ ਫਿਰ ਇਸ ਤਰ੍ਹਾਂ ਹੀ ਹੋਣਾ। ਅਸੀਂ ਇਹ ਸਾਰਾ ਜਿਹੜਾ ਨਾ ਆਪਣੇ ਪੌੜੀਆਂ ਰਾਤ ਚੜ੍ਹ ਕੇ, ਗਰਿੱਲਾਂ ਇਹਦੀਆਂ ਜਿਹੜੀਆਂ ਹੁਣ ਵੀ ਸਾਡੀ ਅੱਖਾਂ ਦੇ ਨਕਸ਼ਾ ਵਿਖਾਏ ਨਾ ਕੋਈ ਤਾਂ ਦੱਸ ਸਕਦੇ ਹਾਂ ਕਿੱਧਰੋਂ ਹੀ ਖਿੜਕੀਆਂ ਆਏ ਹਨ ਅਤੇ ਕਿੱਧਰ ਕਿੱਧਰ ਦੀਆਂ ਸੀੜੀਆਂ ਹਨ। ਇਹਦੇ ਥੱਲੇ ਖੂਹੀ ਸੀ ਪਰਾਂ। ਅੱਛਾ, ਇੱਧਰ ਖੂਹੀ ਸੀ ਥੱਲੇ, ਠੀਕ ਹੈ। ਅੱਛਾ ਨਾਜ਼ਰੀਨ, ਅਸੀਂ ਚੱਲਦੇ ਹਾਂ ਹੁਣ ਗੁਰਦੁਆਰੇ। ਅੱਛਾ ਨਾਜ਼ਰੀਨ, ਦੱਸ ਰਹੇ ਨੇ ਕਿ ਪਹਿਲੇ ਜਿਹੜਾ ਅਸਰ ਰਸਤਾ ਸੀ ਉਹ ਇਹ ਸੀ, ਸੀੜੀਆਂ ਚੜ੍ਹ ਕੇ ਉੱਪਰ ਜਾਈਦਾ ਸੀ। ਬਾਈ ਸਾਹਿਬ ਦੱਸ ਰਹੇ ਨੇ ਇਹ ਸਿੱਖਾਂ ਦਾ ਉਸ ਵਕਤ ਦਾ ਪਟਵਾਰਖਾਨਾ ਹੈ, ਪਾਰਟੀਸ਼ਨ ਤੋਂ ਪਹਿਲੇ ਹਿੰਦੂ ਸਿੱਖ ਮੁਸਲਮਾਨ ਜਦੋਂ ਪਾਕਿਸਤਾਨ ਇਕੱਠੇ ਰਹਿੰਦੇ ਸਨ ਅਤੇ ਇਹ ਉਦੋਂ ਦਾ ਪਟਵਾਰਖਾਨਾ ਹੈ। ਇਹਦਾ ਦਰਵਾਜ਼ਾ ਤੁਹਾਨੂੰ ਦਿਖਾਉਂਦੇ ਹਾਂ, ਇਹ ਪਿੱਲਰ ਬਣਿਆ, ਠੀਕ ਹੈ। ਔਰ ਅੱਛਾ, ਉਹ ਮਕਾਨ ਹੈ ਨਾਲ ਦਾ, ਠੀਕ ਹੈ। ਇਹ ਪਟਵਾਰਖਾਨਾ, ਇਹਦਾ ਇਹ ਦਰਵਾਜ਼ਾ ਹੁੰਦਾ ਸੀ, ਠੀਕ ਠੀਕ। ਆਈਟਾਂ ਲਾ ਕੇ ਬੰਦ ਕਰ ਦਿੱਤਾ ਗਿਆ। ਔਰ ਇਹ ਬਾਜ਼ਾਰ ਦਾ ਕੀ ਨਾਂ ਹੈ ਭਲਾ? ਗਲੋਟੀਆਂ ਦਾ ਮੇਨ ਬਾਜ਼ਾਰ। ਨਾਜ਼ਰੀਨ, ਗਲੋਟੀਆਂ ਦਾ ਮੇਨ ਬਾਜ਼ਾਰ ਉਹਦੇ ਅੰਦਰ ਹੈ, ਮੌਜੂਦ ਹੈ। ਇਹ ਗੁਰਦੁਆਰੇ ਦਾ ਮੇਨ ਰਸਤਾ ਹੈ, ਪਾਰਟੀਸ਼ਨ ਤੋਂ ਪਹਿਲੇ 1947 ਤੋਂ ਪਹਿਲੇ ਜਦੋਂ ਹਿੰਦੂ ਸਿੱਖ ਇੱਥੇ ਰਹਿੰਦੇ ਸਨ ਉਦੋਂ ਦਾ ਜਿਹੜਾ ਵੇਨਾ ਇੱਥੇ ਇਹ ਗੁਰਦੁਆਰਾ ਸੀ। ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਰਾ ਉਹਦਾ ਜਿਹੜਾ ਵੇ ਅਖਾਤਾ ਹੈ, ਚਾਰ ਦੀਵਾਰੀ ਹੋਈ ਹੈ ਗੁਰਦੁਆਰੇ ਦੀ, ਉਸ ਸਾਈਡ 'ਤੇ ਬਰਾਮਦਾ ਬਣਿਆ। ਔਰ ਇਹ ਗੁਰਦੁਆਰਾ ਮੈਂ ਤੁਹਾਨੂੰ ਦਿਖਾ ਸਕਦਾ ਅਗਰ ਮੇਰਾ ਕੈਮਰਾਮੈਨ ਦਿਖਾ ਸਕੇ, ਲੇਕਿਨ ਕਿਉਂਕਿ ਵਕਤ ਗੁਜ਼ਰਨ ਦੇ ਨਾਲ ਨਾਲ ਇਹਦੀ ਹਾਲਤ ਜਿਹੜੀ ਉਹ ਖਸਤਾ ਹੋ ਚੁੱਕੀ ਹੈ ਔਰ ਅੰਦਰ ਜਾ ਕੇ ਵੀ ਤੁਹਾਨੂੰ ਥੋੜ੍ਹਾ ਜਿਹਾ ਵਿਜ਼ਿਟ ਕਰਵਾਉਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ,
क्योंकि सिखां दी जिहड़ी है वो एक मुहज्जब जगह है, जिस तरह असी मस्जिदां दे विच इबादत करदे आ, हिंदू मंदरां दे विच इबादत करदे ने, इस तरह जिहड़े सिख हुंदे ने वो गुरद्वारियां दे विच जाके अपनी इबादत करदे ने। इह मेरे दरवाज़ा हुंदा सी कोई या खिड़की? अच्छा, खुले सन पहले दर, ठीक है, यह बाद विच बंद किए गए ने। ते मतलब तुसी तो तुहानू ते पता है ते टैल शैल जिहड़ी है पहले दी लगी है टैल, ठीक है, यह भी बंद किया गया जी। और यदि बाहर वाली जी बैकसाइड जी दीवार है वो तुम दिखावे हिंदी या गुरु मुखी लिखी है, पहले भी सिखा ने मेरी वीडियोज़ देख के ट्रांसलेशन करके मैंने दसिया कि वकार भई है लिखे है, हूँ भी अगर तुम कमेंट्स के दस सकते हो कि लिखे तो जरूर दसना। उपर अगर मेरा कैमरामैन दिखा सके छत टॉप तो तुम वेखो उस वक्त की कारीगरी के नाल इनू बनाया गया और साइडा तो उपर भी जोड़ा है वो खिड़कियाँ वगैरह जी हवादार बनिया ने। अच्छा लेख साहब, इतने खूही दस रहे सो तुम इतने कोने के खूही नादरी ने इतने कोने के खूही होंगी सी जिन्हू कूँ कहें तो भी दस रहे, आओ जरा थोड़ा जो दिखाओ ना, यह हूँ तो बंद हो गई होनी, हाँ यह एक जगह जी मुतयन की गई है और थोड़ी जी चार दीवारी भी नज़र आ रही है, इतने खूही होंगी सी लेकिन चूंकि इस खूही बंद कर दिया गया क्योंकि बच्चे इतने खेलते हैं तो किसी भी इंसीडेंट का जो खतरा वे वो पेश ना आ सके जिस वजह से इस खूही बंद कर दिया गया। अच्छा बराम का बाद बने क्या भी उदो तक? अच्छा है बाद बने, बनी एक इतने भी है उच्चा जहाँ बरामदा बनया इतनी उच्चा। अच्छा इतने भी है सी? इतने भी मतलब कि इन्ना की उच्चा है, सीढ़िया चढ़िया चार छेरे ना कमरे होंगे इतने। अच्छा नादरीन, जो मकान का तुम अंदरों विजिट करवाया वो मकान का बहरों विजिट करवा रहे हैं, यह मकान ज और बाद तुसी देखो उही खिड़कियाँ पुरानियाँ और जिहड़ी इहदी डेकोरेशन की गई है जिस सजावट के नाल पार्टीशन तो पहले इस मकान नू बनाया गया सी, इहदियां शेडां जिहड़ियां बनियां ने, दीवारां जिहड़ियां बनियां ने तुसी देख सकते हो और तुहानू देख के वो पुराना मंजर जिहड़ा वो याद आएगा। अच्छा तुहानू दिखाने आ गुरुमुखी या हिंदी लिखी है वो ट्रांसलेट करनगे साडे सिख या हिंदू भाई जिहड़े साडी वीडियो वेखदे ने वो इस नू ट्रांसलेट करनगे। अच्छा नाजरीन, ए गुरुमुखी है हिंदी लिखी है तुसी देख सकते हो, अच्छा जी एक है दरवाजा है और इस दरवाजे नूं चुके बंद कर दिता गया लेकिन इत्थे हिंदू या हिंदी या गुरुमुखी लिखी गई है पंजाबी जिन्हों सिख पंजाबी बोलते हैं। मस्जिद की छत पर मैं मौजूद हाँ, तुम मस्जिद देख रहे हो, गुरुद्वारा तुम्हें सामने नज़र आ रहा, उसके ऊपर अगर तुम नज़र आ सके एक सरिया लगे ये उत्ते सिख सानू सही दस सकते हैं कि उन्हों की किया जाता है। पिंडा दे विच अज भी तुसी जाओ तो लोग चाहत करन वाले ने शहरां दी निस्बत और ये सारे लोग कट्ठे हो गए ने इस वजह तो कि साडे पिंड दी वीडियो बन रही है और मैनू जिहड़ी आवाज़ा आ रही सन मेरे भाई जिहड़े ने यंग जनरेशन के असी चैनल सबसक्राइब करना है देखनी है वीडियो तो इंशाल्लाह वीडियो वेखणगे। अच्छा तुसी की कह रहे हो की नाम है जी बजुर्गों का? वह बाबा नवाज है उरफ नाजी। अच्छा बाबा नवाज, ठीक है, इस मकान च ही रहिंदे ने? हाँ जी, इन्होंने विजिट करवाया, ठीक है, विजिट करवाया, ये मां मस्जिद ने, ये मस्जिद दे विच, ठीक है, मोल भी जाफर तो सारे पुरानी मस्जिद ए वे सब तो। अच्छा अच्छा, उन्हां दी मस्जिद दा की नाम है जी?
माशाल्लाह गुरुद्वारे दे नाल जिहड़ा है जिस तरह सिखां दी इबादतगाह है मुसलमानां दी इबादतगाह मस्जिद जिहड़ा अल्लाह ताला दा बड़ा खूबसूरत कार है और पिंड दी सब तो पुरानी और पहली मस्जिद है जामा मस्जिद गुलजारे मदीना गुरुद्वारे दी और मस्जिद दी कंध एक ही है ठीक है और नाल है मस्जिद भी मौजूद है तो यह सारे लोग बैठे सन असं शुक्रिया अदा करते हैं वीडियो साड़ी बनवाई और यह वीडियो खुर्द गलोटियाँ खुर्द के लोग या पाकिस्तान से चढ़ते पंजाब लेंदे पंजाब कैनेडा साड़ियाँ वीडियो वेखी जाती हैं जेडे साडे सिख भाई बहन ने हिंदुस्तान से इंडिया से अमृतसर जिथे भी वीडियो बैठ के देख रहे हैं अगर तुम्हें वीडियो अच्छी लगी हो तो वीडियो लाइक करो शेयर करो और कमेंट्स अपने ख्याल का इजहार करो मिलते हैं नैक्सट वीडियो के मैं वकार यूनस अल्लाह हाफिज़।